मॉर्निंग स्टूडेंट्स, वेलकम टू द ऑनलाइन क्लासेस। आप टॉपिक कर रहे थे गोलाकार लेंसा द्वारा प्रकाश का अपवर्तन, जिस दे विच आपा कीता सी उत्तल लेंस बारे ते अवतल लेंस बारे, जिस दे नाल आपा कुछ रिलेटेड टर्म्स भी कीतियां सी, वक्रता केंद्र, प्रकाशी केंद्र, मुख धुरा, फोकस। उत्तल लेंस दे विच इसका प्रकाशी केंद्र है, अवतल लेंस दे विच ये प्रकाशी केंद्र है। उसे तरह दे नाल उत्तल लेंस का पहला फोकस, दूसरा फोकस, पहला वक्रता केंद्र, दूसरा वक्रता केंद्र। ऐसे तरह अवतल लेंस का पहला फोकस, दूसरा फोकस, पहला वक्रता केंद्र, फिर दूसरा वक्रता केंद्र। हुण अज आपां करना है कि इन्हां दोनों लेंसा द्वारा प्रतिबिंब जिहड़ा है किस तरह का बनता है जो वस्तु नूं लेंस के सामने रखा जाता है। प्रतिबिंब तो पहले एक चीज़ मैं तुहानूं दस्सण जावांगी, जदों आपां प्रतिबिंब की रचना बारे या प्रतिबिंब दी विशेषतावां बारे पता लगाना है, आपां वस्तु नूं सामने रखना है, उस केस दे विच आपां C1 जो वर्ड है वो दिखा के आप C1 की थान पर यूज करेंगे 2F1, तो जो C2 है उसकी थान पर यूज करेंगे 2F2। क्यों यूज करेंगे? देखो आप दर्पण वाला टॉपिक, मैं सपोज करो कि अवतल दर्पण ले लिया। अवतल दर्पण के किया मुख धुरा लिया था, जो आप इस चक्कर में पूरा करते हैं, चक्कर में पूरा करने के बाद ये आ जाता है दर्पण का वक्रता केंद्र, इस दर्पण का वक्रता केंद्र। तो अपन पता है तो ये जरा सी है इस गोले का की है केंद्र है, तो गोले का केंद्र है तो यह बन जूगा गोले का अर्धव्यास। ये गोले का पूरे गोले का की है सी केंद्र है, ये इसका की है अर्धव्यास है। तो फोकस आपको पता सीगा जे पोल है तो फोकस की है वक्रता केंद्र के पोल के बिल्कुल सेंटर च है, तो फोकस की पोल की दूरी कि एफ ली सी। तो उस केस के आप देखा सी कि एफ जड़ा है बिल्कुल सी से पी के सेंटर के इनका मतलब आ दूरी जी है इस दूरी तो की होगी हाफ होगी। एफ कि बराबर लिया सी अपन आर बटा दो, या आप कह सकते हैं आर कि बराबर सी दो है, मतलब वक्र का अर्धव्यास जरा सी एफ तो दूरना सी। वक्र का अर्धव्यास दे विच देखो अपने को अर्धव्यास की होंगे, जो आप कोई चक्कर लेंगे हाँ चक्कर के केंद्र तो उसके घेरे के किसी भी बिंदु तक की जी दूरी होंगी है ना वो की उसका उसका अर्धव्यास, जिमें कि यह की है गोले का अर्धव्यास। इस वक्रता वास्ते की है वक्रता अर्धव्यास है। हुण यही चीज़ आप इतने देखना है कि आप टू एफ वन ले रहे हैं, टू एफ वन तो एक्चुअली मीनिंग की है भी एफ वन की ओ तो जी दूरी है टू एफ वन की ओ तो दूरी जी डबल है, मतलब जे ओ तो एफ वन की दूरी 5 है तो टू एफ वन की ओ तो दूरी कितनी है 10 है। बट एक्चुअली की है थोड़ा डिफरेंस है, देखो किस तरह के नाल सपोज करो कि मैं क्योंकि दोनों उत्तल लेंस लिए या अवतल लेंस लिए सेम चीज़ ही आएगी, मैं उत्तल लेंस लैके करती हूँ। सपोज करो मैं यही लेंस ले लिया, इस लेंस के विच की है मैं कि इस चक्कर में कर दिता पूरा कर दिता, क्योंकि ये दो गोलाकार पार्ट हुए हैं, दोनों गोलियां मैं कि इस तरह ना सपोज करो कि मैं गोले जड़ा लाइक दिस पूरा कर हूँ। तुम ये देखो कि सपोज करो मैं 2F1 नहीं लिया, एक ही बन गया इसका वक्रता केंद्र, इस गोले का वक्रता केंद्र, गोले का सॉरी केंद्र, तो इस वक्र का की बन गया वक्रता केंद्र। इसका मतलब इतों लैके इतों तक की जी दूरी होगी इस बिंदु तो लैके इस तक की दूरी एक की है इसका वक्रता अर्धव्यास है। जो आप दर्पण के अकॉर्डिंग चलते हैं जिम्मे आप दर्पण के किया उस तरीके के आ दूरी की सी वक्रता अर्धव्यास, सेम आ दूरी की है वक्रता अर्धव्यास। जो आप एफ इतने लिया इतों तो इतों तक दूरी की ली सी आप फोकस दूरी, उवें एन भी इतों लैके इतों तक की दूरी आप लवेंगे फोकस दूरी, तो इसको लवेंगे वक्रता अर्धव्यास। बट आप एक्चुअली ये कह रहे थे कि आप सारिया दूरिया कितों मापनी है ओ तो मापनी, जे आप दूरी को इतों मापते हैं तो वक्रता केंद्र इतने है, तो आप इस दूरी को इतों तक मापते हैं, इस दूरी को आप इधरों मापते हैं मतलब इस वक्र तो मापते हैं, फिर तो जरा एफ वन है बिल्कुल सेंटर के आंदा है, इन्हें पूरे के पूरे वक्रता अर्धव्यास के सेंटर आंदा है। पर जो आप दूरिया इतों मापते हैं तो यह पॉइंट इन्हों दोनों के बिल्कुल सेंटर के नहीं आता गा, थोड़ा जहा डिफरेंस रह जाता है। सपोज करो कि आ 10 सेंटीमीटर है, तो इनका मतलब की है जी आ दूरी है ये कितनी होनी चाहिए उस हिसाब न 5 सेंटीमीटर, पर थोड़ा जहा फर्क रह जाता है। क्यों? क्योंकि आप जी दूरिया माप रहे हैं हूँ ना, ए दूरिया कितों मापिया सी इस वक्रता तो इतों मापी सी फिर इतों मापी सी, बट ए दूरी इतों नहीं माप रहे, तब मैं पहले दसिया आप दूरिया जी लेंस के केस में कितों मापनी है लाइक दिस, इस प्रकाशी केंद्र तो मापनी, इट मीन इतों मापा इत
ਇੱਥੋਂ ਮਾਪਾਂਗੇ ਜਦੋਂ ਦੂਰੀ ਨੂੰ ਆਪਾਂ ਇੱਥੇ ਮਾਪਾਂਗੇ ਤੇ ਇੱਥੋਂ ਮਾਪਾਂਗੇ ਫਿਰ 10 ਤੇ 5 ਨਹੀਂ ਰਹਿਣਗੇ ਹਲਕਾ ਜਿਹਾ ਡਿਫਰੈਂਸ ਆ ਜਾਊਗਾ ਪੁਆਇੰਟ ਸਮਥਿੰਗ ਦਾ ਪਰ ਉਹ ਡਿਫਰੈਂਸ ਇੰਨਾ ਘੱਟ ਹੋਏਗਾ ਕਿ ਆਪਾਂ ਲਗਭਗ ਮੰਨ ਕੇ ਚੱਲਾਂਗੇ ਕਿ ਜਿਹੜਾ F1 ਹੈ ਉਹ ਕੀ ਹੈ ਇਹਨਾਂ ਦੋਨਾਂ ਦੇ ਉਹ ਤੇ C1 ਦੇ ਬਿਲਕੁਲ ਸੈਂਟਰ ਦੇ ਵਿੱਚ ਹੈ ਜੇ ਸੈਂਟਰ ਦੇ ਵਿੱਚ ਆ ਜਾਂਦਾ ਇਹਦਾ ਮਤਲਬ C1 ਦੀ ਜਿਹੜੀ ਦੂਰੀ ਹੈ ਉਹ ਤੋਂ ਕੀ ਹੋਏਗੀ ਦੁੱਗਣੀ ਹੋਏਗੀ ਜਿੰਨੀ F1 ਦੀ ਉਹ ਤੋਂ ਦੂਰੀ ਹੈ ਜੇ ਦੁੱਗਣੀ ਹੋਏਗੀ ਤਾਂ ਆਪਾਂ C1 ਨੂੰ ਕਿੰਦੇ ਨਾਲ ਰਿਪਲੇਸ ਕਰ ਸਕਦੇ ਹਾਂ 2F1 ਮਤਲਬ F1 ਦੀ ਦੂਰੀ ਤੋਂ ਡਬਲ ਦੂਰੀ ਸੇਮ ਐਸੇ ਤਰੀਕੇ ਦੇ ਨਾਲ ਮੰਨ ਲਓ ਆਪਾਂ ਜਦੋਂ ਇਸ ਚੀਜ਼ ਨੂੰ ਆਪਾਂ ਗੋਲੇ ਨੂੰ ਪੂਰਾ ਦਾ ਪੂਰਾ ਜਿਹੜਾ ਹੈ ਡਰਾ ਕਰਕੇ ਪੂਰਾ ਕਰਦੇ ਹਾਂ ਇਸ ਤਰੀਕੇ ਦੇ ਨਾਲ ਤਾਂ ਆਪਣੇ ਕੋਲ ਕੀ ਆ ਜਾਂਦਾ ਹੈ ਸੇਮ ਇਹ ਕੀ ਆ ਜਾਂਦਾ ਹੈ ਇਸ ਦਾ ਪਹਿਲੇ ਕੀ ਸੀਗਾ ਇਹ C2 ਸੀਗਾ ਤਾਂ ਆਪਾਂ ਹੁਣ ਕਿਉਂਕਿ ਦੂਰੀਆਂ ਕਿੱਥੋਂ ਮਾਪਣੀਆਂ O ਤੋਂ F2 ਦੀ ਦੂਰੀ O ਤੋਂ C2 ਦੀ ਦੂਰੀ ਜਦੋਂ ਆਪਾਂ ਮਾਪਾਂਗੇ ਜਦ ਇੱਥੋਂ ਮਾਪਦੇ ਹਾਂ ਫਿਰ ਤਾਂ ਨੈਚੁਰਲ ਦੀਆਂ ਦੇ ਸੈਂਟਰ ਜਾਂਦਾ ਹੈ ਜਿਵੇਂ ਦਰਪਣ ਦੇ ਵਿੱਚ ਆਪਾਂ ਦੇਖਿਆ ਸੀ ਇੱਥੋਂ ਮਾਪਦੇ ਹਾਂ ਘੇਰੇ ਤੋਂ ਆ ਦੂਰੀ ਮਾਪਦੇ ਹਾਂ ਇੱਥੋਂ ਆ ਮਾਪਦੇ ਹਾਂ ਮੰਨ ਲਓ ਇਹ 10 ਹੈ ਇਹ ਕਿੰਨੀ ਹੋਏਗੀ 5 ਬਿਲਕੁਲ ਸੈਂਟਰ 'ਚ ਹੋਏਗਾ ਪਰ ਜੇ ਦੂਰੀ ਨੂੰ ਆਪਾਂ ਇੱਥੋਂ ਮਾਪਦੇ ਹਾਂ ਇਸ ਦੂਰੀ ਨੂੰ ਮਾਪਦੇ ਹਾਂ ਵਕਰਤਾ ਦੇ ਇਸ ਨੂੰ ਇਹਨੂੰ ਮਾਪਦੇ ਹਾਂ ਤਾਂ ਐਗਜ਼ੈਕਟ ਸੈਂਟਰ 'ਚ ਨਹੀਂ ਆਉਂਦਾ ਪਰ ਡਿਫਰੈਂਸ ਇੰਨਾ ਜ਼ਿਆਦਾ ਥੋੜਾ ਹੁੰਦਾ ਹੈ ਕਿ ਆਪਾਂ ਲਗਭਗ ਮੰਨ ਕੇ ਚੱਲਦੇ ਹਾਂ ਕਿ ਇਹ ਕੀ ਹੈ ਜਿਹਦੇ ਉਹਨਾਂ ਦੇ ਸੈਂਟਰ 'ਚ ਹੈ ਜੇ ਇਹਦੀ ਸੈਂਟਰ ਦੇ ਵਿੱਚ ਹੈ ਇਹਦਾ ਮਤਲਬ ਜਿੰਨੀ ਇਹਦੀ ਦੂਰੀ ਹੈ ਇਹਦੀ ਕੀ ਹੋਏਗੀ ਉਸ ਤੋਂ ਡਬਲ ਮੰਨ ਕੇ ਚੱਲਾਂਗੇ ਜੇ ਇਹਦੀ ਦੂਰੀ ਆਪਾਂ ਮੰਨ ਕੇ ਚੱਲਦੇ ਪਏ ਹਾਂ ਇੱਥੋਂ OF2 ਦੂਰੀ ਹੈ ਤਾਂ ਇਹਦੀ ਕਿੰਨੀ ਆ ਜੂਗੀ 2OF2 ਆ ਜੂਗੀ ਜਿਸ ਨੂੰ ਆਪਾਂ 2F2 ਵੀ ਲਿਖ ਸਕਦੇ ਸੋ ਇਹਦਾ ਮਤਲਬ 2F2 ਦਾ ਮਤਲਬ ਇਹ ਆ ਜਾਂਦਾ ਹੈ ਕਿ ਆਹ ਦੂਰੀ ਜਿਹੜੀ ਹੈ ਇਸ ਦੂਰੀ ਤੋਂ ਕੀ ਹੈ ਦੂਰੀ ਹੈ ਸੇਮ ਚੀਜ਼ ਜਿਹੜੀ ਹੈ ਉਹ ਆਫਟਰ ਲੈਂਸ ਦੇ ਵਿੱਚ ਵੀ ਆਪਾਂ ਕਰਾਂਗੇ ਸੋ ਜਦੋਂ ਆਪਾਂ ਡਾਇਗਰਾਮ ਬਣਾਉਣੀ ਹੈ ਤਾਂ ਆਪਾਂ ਡਾਇਗਰਾਮ ਬਣਾਉਣ ਲੱਗੇ ਆ ਕਿ ਇਹ ਪ੍ਰਤੀਬਿੰਬ ਵਾਸਤੇ ਵਿਸ਼ੇਸ਼ਤਾਵਾਂ ਪਤਾ ਲਗਾਉਣੀਆਂ ਤਾਂ ਆਪਾਂ ਕੀ ਹੈ C1 ਦੀ ਜਗ੍ਹਾ ਤੇ F1 ਲੈ ਕੇ ਚੱਲਾਂਗੇ ਤੇ C2 ਦੀ ਜਗ੍ਹਾ ਤੇ ਲੈ ਕੇ ਚੱਲਾਂਗੇ 2F1 ਸੋਰੀ ਲੈ ਕੇ ਚੱਲਾਂਗੇ ਤੇ C2 ਦੀ ਜਗ੍ਹਾ ਤੇ 2F2 ਲੈ ਕੇ ਚੱਲਾਂਗੇ ਹੁਣ ਆਪਾਂ ਕਰਨਾ ਹੈ ਕਿ ਗੋਲਾਕਾਰ ਲੈਂਸ ਦੁਆਰਾ ਪ੍ਰਤੀਬਿੰਬ ਜਿਹੜਾ ਆਉਂਦਾ ਹੈ ਉਹ ਕਿਸ ਤਰ੍ਹਾਂ ਦਾ ਹੁੰਦਾ ਹੈ ਹੁਣ ਆਪਾਂ ਨੂੰ ਪਤਾ ਹੈ ਪ੍ਰਤੀਬਿੰਬ ਦਾ ਕੀ ਮਤਲਬ ਮੈਂ ਤੁਹਾਨੂੰ ਅੱਗੇ ਵੀ ਦੱਸ ਦਿੱਤਾ ਸੀਗਾ ਕਿ ਜਦੋਂ ਪ੍ਰਕਾਸ਼ ਦੀਆਂ ਕਿਰਨਾਂ ਕਿਸੇ ਲੈਂਸ ਦੇ ਉੱਤੇ ਟਕਰਾ ਕੇ ਉਹਦੇ ਵਿੱਚੋਂ ਗੁਜ਼ਰਦੀ ਹੈ ਉਸ ਦੇ ਵਿੱਚੋਂ ਕ੍ਰੋਸ ਹੁੰਦੀ ਹੈ ਇਹ ਜਦੋਂ ਕਿਰਨਾਂ ਦਾ ਪ੍ਰਕਾਸ਼ ਦੀ ਕਿਰਨਾਂ ਦਾ ਲੈਂਸ ਦੇ ਵਿੱਚੋਂ ਪਰਤਨ ਹੁੰਦਾ ਹੈ ਤਾਂ ਪਰਤਨ ਤੋਂ ਬਾਅਦ ਜਿਹੜੀਆਂ ਕਿਰਨਾਂ ਜਿਸ ਬਿੰਦੂ ਦੇ ਉੱਤੇ ਮਿਲਦੀਆਂ ਉਸ ਬਿੰਦੂ ਦੇ ਉੱਤੇ ਕੀ ਉਹਨਾਂ ਦਾ ਪ੍ਰਤੀਬਿੰਬ ਮਿਲਦਾ ਹੈ ਦੁਆਰਾ ਦੇਖੋ ਕਿ ਜਦੋਂ ਪ੍ਰਕਾਸ਼ ਦੀਆਂ ਕਿਰਨਾਂ ਲੈਂਸ ਦੇ ਵਿੱਚ ਗੁਜ਼ਰਦੀਆਂ ਲੈਂਸ ਵਿੱਚ ਗੁਜ਼ਰਨ ਤੋਂ ਬਾਅਦ ਜਿਸ ਬਿੰਦੂ ਦੇ ਉੱਤੇ ਜਾ ਕੇ ਮਿਲਦੀਆਂ ਉੱਥੇ ਕੀ ਹੈ ਵਸਤੂ ਦਾ ਪ੍ਰਤੀਬਿੰਬ ਬਣਦਾ ਹੈ ਹੁਣ ਕਿਰਨਾਂ ਮਿਲਦੀਆਂ ਮਿਲਦੀਆਂ ਸ਼ਬਦ ਤੋਂ ਮਤਲਬ ਇਹ ਵੀ ਘੱਟੋ ਘੱਟ 2 ਕਿਰਨਾਂ ਜ਼ਰੂਰ ਹੋਣਗੀਆਂ ਜਿਹੜੀਆਂ ਕਿ ਉਹਦੇ ਵਿੱਚੋਂ ਲੈਂਸ ਦੇ ਵਿੱਚੋਂ ਪਰਤਿਤ ਹੋਣਗੀਆਂ ਵੈਸੇ ਤਾਂ ਆਪਾਂ ਸਪੋਜ਼ ਕਰੋ ਜੇ ਲੈਂਸ ਲੈਂਦੇ ਹਾਂ ਲੈਂਸ ਦੇ ਸਾਹਮਣੇ ਕੋਈ ਵਸਤੂ ਨੂੰ ਰੱਖਦੇ ਹਾਂ ਸਪੋਜ਼ ਕਰੋ ਮੈਂ ਵਸਤੂ ਨੂੰ ਇੱਥੇ ਰੱਖ ਦਿੰਦੀ ਹਾਂ ਜਾਂ ਮੈਂ ਕਹੋ ਕਿ ਮੈਂ ਕੈਂਡਲ ਲੈ ਲਈ ਕੈਂਡਲ ਨੂੰ ਮੈਂ ਇਸ ਜਗ੍ਹਾ ਦੇ ਉੱਤੇ ਰੱਖਤਾ ਤਾਂ ਕੈਂਡਲ ਤੋਂ ਪ੍ਰਕਾਸ਼ ਦੀਆਂ ਕਿਰਨਾਂ ਤਾਂ ਬਹੁਤ ਸਾਰੀਆਂ ਨਿਕਲਣਗੀਆਂ ਜਿਹੜੀਆਂ ਕਿ ਅਲੱਗ ਅਲੱਗ ਰਸਤਿਆਂ ਦੇ ਨਾਲ ਕੀ ਹੈ ਲੈਂਸ ਦੇ ਉੱਪਰੋਂ ਕ੍ਰੋਸ ਹੋਣਗੀਆਂ ਲੈਂਸ ਦੇ ਵਿੱਚੋਂ ਲੰਘ ਕੇ ਜਾਣਗੀਆਂ ਪਰ ਆਪਾਂ ਸਾਰੀਆਂ ਕਿਰਨਾਂ ਨਹੀਂ ਲੈਣੀਆਂ ਗੀਆਂ ਆਪਾਂ ਜੇ 2 ਕਿਰਨਾਂ ਲੈ ਕੇ ਚੱਲਾਂਗੇ ਉਹ ਆਪਾਂ ਆਪਦੀ ਫੈਸਿਲਿਟੀ ਵਾਸਤੇ ਲੈ ਕੇ ਚੱਲਾਂਗੇ ਜਿਹਦੇ ਨਾਲ ਆਪਾਂ ਨੂੰ ਕੀ ਹੈ ਪ੍ਰਤੀਬਿੰਬ ਲੱਭਣਾ ਅਤੇ ਬਣਾਉਣਾ ਜਿਹੜਾ ਡਾਇਗਰਾਮ ਸੌਖਾ ਹੋ ਜਾਏਗਾ ਹੁਣ ਆਪਣੇ ਕੋਲ ਆਪਾਂ 2 ਐਕਚੁਅਲੀ 3 ਤਰ੍ਹਾਂ ਦੇ ਰਸਤੇ ਆ 3 ਤਰੀਕੇ ਆ ਸਹੀ ਰਸਤੇ ਜਿਹਦੇ ਵਿੱਚੋਂ ਕੀ ਕਿਰਨਾਂ ਗੁਜ਼ਰਨਗੀਆਂ ਤਾਂ ਆਪਾਂ ਨੂੰ ਅਪਵਰਤਨ ਦਾ ਪਤਾ ਲਗਾਉਣਾ ਸੌਖਾ ਹੋ ਜਾਏਗਾ ਉਹਨਾਂ 3 ਵਿੱਚੋਂ ਆਪਾਂ ਕੋਈ 2 ਕਿਰਨਾਂ ਲੈ ਕੇ ਚੱਲਾਂਗੇ ਦੇਖੋ ਕਿਹੜੇ ਕਿਹੜੀਆਂ ਕਿਰਨਾਂ ਇਹ ਵੀ ਜਾ ਰਹੀ ਹੈ ਕਿਰਨਾਂ ਦੇਖੋ ਐਵੇਂ ਵੀ ਜਾ ਰਹੀ ਹੈ ਐਵੇਂ ਵੀ ਜਾ ਰਹੀ ਹੈ ਇਸ ਤਰ੍ਹਾਂ ਨਾਲ ਜਾ ਰਹੀ ਹੈ ਕੋਈ F1 ਚੋਂ ਵੀ ਲੰਘ ਕੇ ਜਾ ਰਹੀ ਹੈ ਕੋਈ ਪ੍ਰਕਾਸ਼ੀ ਕੇਂਦਰ ਚੋਂ ਵੀ ਲੰਘ ਰਹੀ ਹੈ ਕੋਈ ਕਿਵੇਂ ਲੰਘ ਰਹੀ ਹੈ ਜਿਹੜੀ ਕਿ ਲੈਂਸ ਤੱਕ ਪਹੁੰਚ ਸਕਦੀ ਹੈ ਸਾਰੀਆਂ ਇੱਥੋਂ ਤੱਕ ਸੋ ਇਹਦੇ ਵਿੱਚੋਂ ਆਪਾਂ ਕਿਹੜੇ ਕਿਹੜੇ ਤਰ੍ਹਾਂ ਕਿ 3 ਕਿਰਨਾਂ ਲਵਾਂਗੇ ਇੱਕ ਆਪਾਂ ਲਵਾਂਗੇ ਜਿਹੜੀ ਕਿ ਬਿਲਕੁਲ ਮੁੱਖ ਧੁਰੇ ਦੇ ਸਮਾਂਤਰ ਆ ਰਹੀ ਹੈ ਇਹ ਵਾਲੀ ਕਿਰਨ ਲੈ ਕੇ ਚੱਲਾਂਗੇ ਦੂਸਰੀ ਕਿਰਨ ਆਪਾਂ ਕਿਹੜੀ ਲੈ ਕੇ ਚੱਲਾਂਗੇ ਜਿਹੜੀ ਕਿ F1 ਦੇ ਵਿੱਚੋਂ ਕ੍ਰੋਸ ਹੋ ਕੇ ਜਾ ਰਹੀ ਹੈ ਤੀਸਰੀ ਕਿਰਨ ਆਪਾਂ ਕਿਹੜੀ ਲੈ ਕੇ ਚੱਲਾਂਗੇ ਜਿਹੜੀ ਪ੍ਰਕਾਸ਼ੀ ਕਿਰਨ ਐਨੀਆਂ ਸਾਰੀਆਂ ਕਿਰਨਾਂ ਜਿਹੜੀਆਂ ਕਿ ਇਹਦੇ ਲੈਂਸ ਦੇ ਵਿੱਚੋਂ ਕ੍ਰੋਸ ਹੋ ਰਹੀਆਂ ਉਹਦੇ ਵਿੱਚ ਸਿਰਫ ਆਪਾਂ ਕਿੰਨੀਆਂ ਕਿਰਨਾਂ ਸਿਲੈਕਟ ਕੀਤੀਆਂ 3 ਇੱਕ ਜਿਹੜੀ ਮੁੱਖ ਧੁਰੇ ਦੇ ਸਮਾਂਤਰ ਹੈ ਦੂਜੀ ਜਿਹੜੀ ਕਿ ਫੋਕਸ ਤੋਂ ਲੰਘ ਰਹੀ ਹੈ ਤੀਜੀ ਜਿਹੜੀ ਕਿ ਅੰਦਰ ਪ੍ਰਕਾਸ਼ੀ ਕੇਂਦਰ ਚੋਂ ਲੰਘ ਰਹੀ ਹੈ ਭਾਵੇਂ ਆਪਾਂ ਲਈਏ ਉੱਤਰ ਲੈਂਸ ਭਾਵੇਂ ਆਪਾਂ ਲਈਏ ਅੰਤਰ ਲੈਂਸ ਇਹਨਾਂ 3 ਕਿਰਨਾਂ ਨੂੰ ਬਾਕੀ ਕਿਰਨਾਂ ਨਾਲ ਵੀ ਆਪਣਾ ਪ੍ਰਤੀਬਿੰਬ ਬਣ ਜਾਏਗਾ ਬਾਕੀ ਕਿਰਨਾਂ ਨੂੰ ਵੀ ਯੂਜ਼ ਕਰਕੇ ਪ੍ਰਤੀਬਿੰਬ ਪਤਾ ਲਗਾ ਸਕਦੇ ਹਾਂ ਪਰ ਉਹ ਥੋੜਾ ਔਖਾ ਹੋ ਜਾਊਗਾ ਆਪਾਂ ਪ੍ਰਤੀਬਿੰਬ ਤਾਂ ਉਹੀ ਰਹਿਣਾ ਉਸੇ ਜਗ੍ਹਾ ਤੇ ਰਹਿਣਾ ਉਹੀ ਉਹਦੀ ਪੋਜੀਸ਼ਨ ਰਹਿਣੀ ਹੈ ਇਸ ਕਰਕੇ ਜੇ ਆਪਾਂ ਪ੍ਰਤੀਬਿੰਬ ਦੇ ਨੇਚਰ ਦਾ ਪਤਾ ਲਗਾਉਣਾ ਚਾਹੁੰਦੇ ਹਾਂ ਤਾਂ ਸੌਖੇ ਤਰੀਕੇ ਨਾਲ ਤਾਂ ਆਪਾਂ ਜਾ ਕੇ ਕਿਹੜੀਆਂ ਕਿਰਨਾਂ ਲੈਂਦੇ ਹਾਂ ਜਿਨ੍ਹਾਂ ਨੂੰ ਆਪਾਂ ਨੂੰ ਸੌਖਾ ਹੋ ਜਾਏ ਸੌਖਾ ਕਿੰਦੇ ਨਾਲ ਹੁੰਦਾ ਹੈ ਇੱਕ ਜਦੋਂ ਆਪਾਂ
ਤੁਰੇ ਦੇ ਸਮਾਂਤਰ ਲੈਂਦੇ ਹਾਂ, ਦੂਜੀ ਆਪਾਂ ਪ੍ਰਕਾਸ਼ੀ ਕੇਂਦਰ ਤੋਂ ਲੰਘ ਕੇ ਲੈਂਦੇ ਹਾਂ, ਤੀਜੀ ਕੀ ਹੈ ਫੋਕਸ ਤੋਂ, ਕਿਉਂਕਿ ਆਪਾਂ ਨੂੰ ਇਹਨਾਂ ਦੇ ਨਿਯਮ ਪਤਾ ਜਿਹਦੇ ਨਾਲ ਕਿ ਅਪਵਰਤਨ ਤੋਂ ਬਾਅਦ ਕਿਰਨਾਂ ਕਿੱਥੇ ਮਿਲਦੀਆਂ ਆਪਾਂ ਨੂੰ ਪਤਾ ਲਗਾਉਣਾ ਸੌਖਾ ਹੋ ਜਾਂਦਾ ਹੈ। ਸਪੋਜ਼ ਕਰੋ ਕਿ ਆਪਣੇ ਕੋਲ ਦੇਖੋ ਪਹਿਲੇ ਨੰਬਰ 'ਤੇ ਸਪੋਜ਼ ਕਰੋ ਜੇ ਪ੍ਰਕਾਸ਼ ਦੀਆਂ ਕਿਰਨਾਂ ਜਿਹੜੀਆਂ ਮੁੱਖ ਧੁਰੇ ਦੇ ਸਮਾਂਤਰ ਹੁੰਦੀ ਹੈ, ਲਾਈਕ ਇਸ ਮੈਂ ਉੱਤਰ ਲੈਂਦੀ ਹੈ ਪ੍ਰਕਾਸ਼ ਦੀ ਕਿਰਨ ਜਿਹੜੀ ਹੈ, ਦੇਖੋ ਇਸ ਤਰ੍ਹਾਂ ਨਾਲ ਸਪੋਜ਼ ਕਰੋ ਪ੍ਰਕਾਸ਼ ਦੀ ਕਿਰਨ ਜਿਹੜੀ ਮੁੱਖ ਧੁਰੇ ਦੇ ਸਮਾਂਤਰ ਆਉਂਦੀ ਹੈ, ਆਪਾਂ ਲੈ ਲਿਆ ਇਸਨੂੰ ਐਫ ਵਨ, ਇਹ ਆ ਗਿਆ ਟੂ ਐਫ ਵਨ, ਦਿਸ ਇਜ਼ ਐਫ ਟੂ ਐਂਡ ਦਿਸ ਇਜ਼ ਟੂ ਐਫ ਟੂ। ਹੁਣ ਜਿਹੜੀ ਕਿਰਨ ਮੁੱਖ ਧੁਰੇ ਦੇ ਸਮਾਂਤਰ ਆਉਂਦੀ ਹੈ, ਆਪਾਂ ਨੂੰ ਰੂਲ ਪਤਾ ਹੈ ਕਿ ਜਿਹੜੀ ਮੁੱਖ ਧੁਰੇ ਦੇ ਸਮਾਂਤਰ ਆਏਗੀ ਉਹ ਹਮੇਸ਼ਾ ਅਪਵਰਤਨ ਤੋਂ ਬਾਅਦ ਕਿੰਨੇ ਚੱਲਣ ਦੇਖ ਲੈਂਦੇ ਲਈ ਫੋਕਸ ਚੱਲਣਗੇ ਲਾਈਕ, ਕਿਉਂਕਿ ਆਪਾਂ ਨੂੰ ਰਸਤੇ ਪਤਾ ਵੀ ਅਪਵਰਤਨ ਤੋਂ ਬਾਅਦ ਕਿਹੜੇ ਰਸਤੇ 'ਚੋਂ ਕਰੋਸ ਹੋਏਗੀ। ਐਗਜੈਕਟ ਜਿਹੜਾ ਇਹਦਾ ਰਸਤਾ ਇਹ ਵਾਲਾ ਹੈ। ਦੂਸਰੇ ਨੰਬਰ 'ਤੇ ਸੇਮ ਇਸੇ ਤਰੀਕੇ ਦੇ ਨਾਲ ਜਦੋਂ ਆਪਾਂ ਅਵਤਲ ਲੈਂਸ ਲੈ ਕੇ ਚੱਲਾਂਗੇ, ਅਵਤਲ ਲੈਂਸ ਦੇ ਵਿੱਚ ਵੀ ਕੀ ਹੋਏਗਾ, ਸਪੋਜ਼ ਕਰੋ ਕਿ ਇਹ ਕੀ ਹੈ ਪ੍ਰਕਾਸ਼ੀ ਕੇਂਦਰ ਹੈ ਓ, ਇੱਥੇ ਆਪਣੇ ਕੋਲ ਐਫ ਵਨ ਲੈ ਲਿਆ, ਇੱਥੇ ਟੂ ਐਫ ਵਨ ਲੈ ਲਿਆ, ਇੱਥੇ ਐਫ ਟੂ, ਇੱਥੇ ਟੂ ਐਫ ਟੂ। ਸੇਮ ਇਹਦੇ ਵਿੱਚ ਵੀ ਆਪਾਂ ਲਵਾਂਗੇ ਜਦੋਂ ਪ੍ਰਕਾਸ਼ ਦੀ ਕਿਰਨ ਮੁੱਖ ਧੁਰੇ ਦੇ ਸਮਾਂਤਰ ਆਉਂਦੀ ਹੈ ਇਹ ਫੋਕਸ ਚੱਲਦੀ ਹੈ, ਇਹਦੇ ਵਿੱਚ ਵੀ ਜਦੋਂ ਪ੍ਰਕਾਸ਼ ਦੀ ਕਿਰਨ ਮੁੱਖ ਧੁਰੇ ਦੇ ਸਮਾਂਤਰ ਆਉਂਦੀ ਹੈ ਇਹ ਲੈਂਸ ਲੈਂਸ ਕੀ ਕਰਦਾ ਹੈ, ਪਰ ਇਹ ਪ੍ਰਕਾਸ਼ ਦੀ ਕਿਰਨਾਂ ਨੂੰ ਇਕੱਠਾ ਕਰਦਾ ਹੈ। ਤੁਹਾਨੂੰ ਮੈਂ ਅੱਗੇ ਵੀ ਦੱਸਿਆ ਸੀ ਜਦੋਂ ਆਪਾਂ ਫੋਕਸ ਲੱਭਿਆ ਸੀ ਤਾਂ ਫੋਕਸ ਦੇ ਵਿੱਚ ਆਪਾਂ ਦੇਖਿਆ ਸੀਗਾ ਕਿ ਜਦੋਂ ਪ੍ਰਕਾਸ਼ ਦੀ ਕਿਰਨਾਂ ਕਿਤੇ ਟਕਰਾਉਂਦੀਆਂ ਤਾਂ ਸਾਰੀਆਂ ਦੀ ਸਾਰੀਆਂ ਅਪਵਰਤਨ ਤੋਂ ਬਾਅਦ ਇਕੱਠੀਆਂ ਹੁੰਦੀਆਂ, ਇਸ ਕਰਕੇ ਉਹਨੂੰ ਆਪਾਂ ਅਭਿਸਾਰੀ ਲੈਂਸ ਵੀ ਕਿਹਾ ਸੀਗਾ। ਅਤੇ ਉੱਤਲ ਲੈਂਸ ਅਵਤਲ ਲੈਂਸ ਦੇ ਕੇਸ ਦੇ ਵਿੱਚ ਆਪਾਂ ਕੀ ਕਿਹਾ ਸੀ ਵੀ ਜਦੋਂ ਪ੍ਰਕਾਸ਼ ਦੀਆਂ ਕਿਰਨਾਂ ਦੇ ਨਾਲ ਆ ਕੇ ਟਕਰਾਉਂਦੀਆਂ ਤਾਂ ਇਹ ਕਿਰਨਾਂ ਨੂੰ ਕੀ ਕਰ ਦਿੰਦਾ ਹੈ, ਖਿਲਾਰ ਦਿੰਦਾ ਹੈ, ਅਪਸਾਰਿਤ ਕਰਦਾ ਹੈ, ਇਸ ਕਰਕੇ ਇਸਨੂੰ ਆਪਾਂ ਅਪਸਾਰੀ ਲੈਂਸ ਵੀ ਕਿਹਾ ਸੀਗਾ। ਹੁਣ ਇਹਦੇ ਵਿੱਚੋਂ ਕਿਰਨ ਨਿਕਲੇਗੀ ਤਾਂ ਉਹ ਕੀ ਹੈ, ਇਹਨਾਂ ਨੂੰ ਪ੍ਰਕਾਸ਼ ਦੇ ਕਿਰਨਾਂ ਜਦੋਂ ਮੁੱਖ ਧੁਰੇ ਦੇ ਸਮਾਂਤਰ ਆਉਣਗੇ, ਸਪੋਜ਼ ਕਰੋ ਆਪਾਂ ਇੱਕ ਵਾਰੀ ਇਕੱਲੀ ਕਿਰਨ ਲਈ ਮੁੱਖ ਧੁਰੇ ਦੇ ਸਮਾਂਤਰ ਆਏਗੀ ਤਾਂ ਉਹਨੂੰ ਕੀ ਕਰੇਗਾ, ਇਸ ਤਰ੍ਹਾਂ ਨਾਲ ਪਹਿਲੇ ਆਪਾਂ ਨੂੰ ਫੋਕਸ ਨਾਲ ਜੋੜ ਕੇ ਫਿਰ ਆਪਾਂ ਇੱਧਰੋਂ ਉਸਨੂੰ ਬਾਰ ਬਾਰ ਸ਼ੋ ਕਰਾਂਗੇ। ਇਹਦਾ ਮਤਲਬ ਜਦੋਂ ਉੱਤਰ ਲੈਂਸ 'ਚ ਮੁੱਖ ਧੁਰੇ ਦੇ ਜਿਹੜੀ ਪ੍ਰਕਾਸ਼ ਦੀ ਕਿਰਨ ਸਮਾਂਤਰ ਆਏਗੀ ਉਹ ਵਰਤਣ ਤੋਂ ਬਾਅਦ ਕਿੱਥੋਂ ਲੰਘੇਗੀ, ਫੋਕਸ 'ਚੋਂ ਲੰਘੇਗੀ। ਇਹਦੇ ਵਿੱਚ ਜਿਹੜੀ ਪ੍ਰਕਾਸ਼ ਦੀ ਕਿਰਨ ਮੁੱਖ ਧੁਰੇ ਦੇ ਸਮਾਂਤਰ ਆਏਗੀ ਉਹ ਕੀ ਹੈ, ਫੋਕਸ ਤੋਂ ਆਉਂਦੀ ਹੋਈ ਪ੍ਰਤੀਤ ਹੋਏਗੀ। ਇਹਦੇ ਵਿੱਚ ਸੱਚਮੁੱਚ ਫੋਕਸ ਤੋਂ ਲੰਘ ਰਹੀ ਹੈ, ਇਹਦੇ ਵਿੱਚ ਕੀ ਹੈ ਪ੍ਰਕਾਸ਼ ਦੀ ਕਿਰਨ ਜਿਹੜੀ ਕਿ ਮੁੱਖ ਧੁਰੇ ਦੇ ਸਮਾਂਤਰ ਆਉਂਦੀ ਹੈ ਉਹ ਵਰਤਣ ਤੋਂ ਬਾਅਦ ਕੀ ਹੈ, ਪਹਿਲੇ ਆਪਾਂ ਫੋਕਸ ਤੋਂ ਤੇਲ ਰੱਖ ਕੇ ਫਿਰ ਇੱਧਰੋਂ ਆਪਾਂ ਉਹਨੂੰ ਉਸ ਸਾਵਧਾਨ ਰਸਤਾ ਲੱਭ ਕੇ ਇਹਨੂੰ ਆਪਾਂ ਇੱਥੋਂ ਵਰਤਿਤ ਕਰ ਦਾਂਗੇ। ਤਾਂ ਮੁੱਖ ਧੁਰੇ ਤੋਂ ਤਾਂ ਫੋਕਸ ਦੇ ਵਿੱਚੋਂ ਆਉਂਦੀ ਹੋਈ ਪ੍ਰਤੀਤ ਹੋਏਗੀ। ਸੋ ਪਹਿਲਾ ਰੂਲ ਕੀ ਹੈ ਆਪਣੇ ਕੋਲ, ਅਤੇ ਜਦੋਂ ਪ੍ਰਕਾਸ਼ ਦੀ ਕਿਰਨ ਪਹਿਲੀ ਕਿਰਨ ਆਪਾਂ ਕਿਹੜੀ ਲਈ ਹੈ, ਜਿਹੜੀ ਮੁੱਖ ਧੁਰੇ ਦੇ ਸਮਾਂਤਰ ਹੁੰਦੀ ਹੈ, ਜਿਹੜੀ ਮੁੱਖ ਧੁਰੇ ਦੇ ਸਮਾਂਤਰ ਹੈ ਉਹ ਫੋਕਸ 'ਚੋਂ ਲੰਘੇਗੀ, ਅਤੇ ਅਵਤਲ ਲੈਂਸ ਵਿੱਚ ਜਿਹੜੀ ਮੁੱਖ ਧੁਰੇ ਦੇ ਸਮਾਂਤਰ ਹੈ ਉਹ ਫੋਕਸ ਦੇ ਵਿੱਚੋਂ ਆਉਂਦੀ ਹੋਈ ਪ੍ਰਤੀਤ ਹੋਏਗੀ। ਦੂਸਰੀ ਆਪਾਂ ਕਿਹੜੀ ਕਿਰਨ ਲੈ ਕੇ ਚੱਲੀ ਹੈ, ਦੂਸਰੀ ਕਿਰਨ ਆਪਾਂ ਲੈ ਕੇ ਚੱਲੀ ਹੈ ਜਿਹੜੀ ਕਿ ਫੋਕਸ ਦੇ ਵਿੱਚ ਲੰਘਦੀ ਹੋਏਗੀ, ਤਾਂ ਅਪਵਰਤਨ ਤੋਂ ਬਾਅਦ ਉਹ ਕਿਸ ਡਾਇਰੈਕਸ਼ਨ ਦੇ ਵਿੱਚ ਜਾਏਗੀ। ਸਪੋਜ਼ ਉਵੇਂ ਹੀ ਮੈਂ ਉੱਤਰ ਲੈਂਸ ਲਿਆ, ਉੱਤਰ ਲੈਂਸ ਦੇ ਵਿੱਚ ਦਿਸ ਇਜ਼ ਐਫ ਵਨ, ਟੂ ਐਫ ਵਨ, ਦਿਸ ਇਜ਼ ਐਫ ਟੂ ਐਂਡ ਦਿਸ ਇਜ਼ ਟੂ ਐਫ ਟੂ। ਦੂਸਰੀ ਪ੍ਰਕਾਸ਼ ਦੀ ਕਿਰਨ ਜਿਹੜੀ ਹੈ ਮੈਂ ਕਿੰਨੇ ਵਿੱਚੋਂ ਕ੍ਰੋਸ ਕਰਾ ਦਿੱਤੀ, ਸਪੋਜ਼ ਕਰੋ ਪਹਿਲੀ ਆ ਰਹੀ ਸੀ ਮੁੱਖ ਧੁਰੇ ਦੇ ਸਮਾਂਤਰ, ਹੁਣ ਪ੍ਰਕਾਸ਼ ਦੀ ਕਿਰਨ ਕੀ ਹੈ, ਫੋਕਸ ਦੇ ਵਿੱਚੋਂ ਲੰਘ ਕੇ ਆ ਗਈ ਲਾਈਕ ਦਿਸ, ਇਸ ਤਰ੍ਹਾਂ ਦੇ ਨਾਲ ਫੋਕਸ ਦੇ ਵਿੱਚੋਂ ਲੰਘ ਗਈ। ਜਿਹੜੀ ਫੋਕਸ ਦੇ ਵਿੱਚੋਂ ਲੰਘ ਕੇ ਆਏਗੀ ਉਹ ਕੀ ਹੈ, ਜਦੋਂ ਅਪਵਰਤਨ ਹੋਏਗਾ ਤਾਂ ਮੁੱਖ ਧੁਰੇ ਦੇ ਕੀ ਹੋ ਜਾਏਗੀ, ਸਮਾਂਤਰ ਹੋ ਜਾਏਗੀ ਲਾਈਕ ਦਿਸ, ਇਹ ਕੀ ਹੋ ਜਾਏਗੀ ਮੁੱਖ ਧੁਰੇ ਦੇ ਸਮਾਂਤਰ ਇਸ ਤਰ੍ਹਾਂ ਦੇ ਨਾਲ ਚਲੀ ਜਾਏਗੀ। ਸੋ ਸੇਮ ਇਸੇ ਤਰੀਕੇ ਦੇ ਨਾਲ ਜਦੋਂ ਆਪਾਂ ਅਵਤਲ ਲੈਂਸ ਲੈ ਕੇ ਚੱਲਦੇ ਹਾਂ, ਅਵਤਲ ਲੈਂਸ ਦੇ ਵਿੱਚ ਵੀ ਕੀ ਹੋਏਗਾ, ਆਪਣੇ ਕੋਲ ਦੇਖੋ ਇਹ ਕੀ ਹੈ ਪ੍ਰਕਾਸ਼ੀ ਕੇਂਦਰ ਹੈ, ਪ੍ਰਕਾਸ਼ੀ ਕੇਂਦਰ ਦਿਸ ਇਜ਼ ਐਫ ਵਨ, ਦਿਸ ਇਜ਼ ਟੂ ਐਫ ਵਨ, ਦਿਸ ਇਜ਼ ਐਫ ਟੂ ਐਂਡ ਦਿਸ ਇਜ਼ ਟੂ ਐਫ ਟੂ। ਹੁਣ ਜਿਹੜੀ ਪ੍ਰਕਾਸ਼ ਦੀ ਕਿਰਨ ਫੋਕਸ ਦੇ ਵਿੱਚੋਂ ਲੰਘੀ ਸੀ ਉਹ ਮੁੱਖ ਧੁਰੇ ਦੇ ਕੀ ਹੋ ਗਈ, ਸਮਾਂਤਰ, ਅਤੇ ਜਿਹੜੀ ਫੋਕਸ ਵੱਲ ਜਾਂਦੀ ਹੋਈ ਪ੍ਰਤੀਤ ਹੋਏਗੀ ਲਾਈਕ ਦਿਸ, ਪਹਿਲੇ ਆਪਾਂ ਡੋਟਿਡ ਲਾਈਨ ਨਾਲ ਫੋਕਸ ਵੱਲ ਦਿਖਾ ਕੇ ਫਿਰ ਇੱਥੇ ਦਿਖਾ ਰਹੇ ਸੀ ਪ੍ਰਕਾਸ਼ ਦੀ ਕਿਰਨ। ਹੁਣ ਪ੍ਰਕਾਸ਼ ਦੀ ਕਿਰਨ ਜਿਹੜੀ ਕਿ ਆਪਾਂ ਨੂੰ ਇਹ ਲੱਗਦਾ ਫੋਕਸ ਜਾਏਗੀ ਉਹ ਵਰਤਣ ਤੋਂ ਬਾਅਦ ਕੀ ਹੋਏਗੀ, ਮੁੱਖ ਧੁਰੇ ਦੇ ਸਮਾਂਤਰ ਹੋ ਜਾਏਗੀ ਲਾਈਕ ਦਿਸ। ਸੋ ਇਹ ਸੀ ਦੂਸਰੀ ਕਿਰਨ ਆਪਾਂ ਲਈ ਸੀ, ਦੂਜੀ ਕਿਰਨ ਆਪਾਂ ਕਿਹੜੀ ਲਈ ਹੈ, ਜਿਹੜੀ ਫੋਕਸ 'ਤੇ ਜਾਂਦੀ ਹੈ। ਦੁਬਾਰਾ ਦੇਖੋ ਉੱਤਰ ਲੈਸ ਦੇ ਵਿੱਚ ਦੇਖੋ, ਜਿਹੜੀ ਕਿਰਨ ਫੋਕਸ ਦੇ ਵਿੱਚੋਂ ਲੰਘ ਰਹੀ ਹੈ ਉਹ ਕੀ ਹੈ, ਅਪਵਰਤਨ ਤੋਂ ਬਾਅਦ ਫੋਕਸ ਦੇ ਵਿੱਚੋਂ ਲੰਘ ਰਹੀ ਹੈ, ਜਿਹੜੀ ਅਪਵਰਤਨ ਤੋਂ ਬਾਅਦ ਮੁੱਖ ਧੁਰੇ ਦੇ ਸਮਾਂਤਰ ਹੋਊਗੀ। ਇਹਦੇ ਵਿੱਚ ਜਿਹੜੀ ਕਿਰਨ ਫੋਕਸ ਵੱਲ ਜਾਂਦੀ ਹੋਈ ਪ੍ਰਤੀਤ ਹੋਏਗੀ ਉਹ ਕੀ ਹੈ, ਅਪਵਰਤਨ ਤੋਂ ਬਾਅਦ ਮੁੱਖ ਧੁਰੇ ਦੇ ਸਮਾਂਤਰ ਹੋ ਜਾਏਗੀ। ਬਸ ਇੱਕ ਚੀਜ਼ ਦਾ ਧਿਆਨ ਰੱਖਣਾ ਹੈ ਕਿ ਆਪਾਂ ਨੂੰ ਇਹ ਦੇਖਣਾ ਹੈ ਕਿ ਆਪਾਂ ਜਦੋਂ ਲੈਂਸ ਲੈਣੇ ਆ ਉੱਤਰ ਲੈਂਸ ਜਾਂ ਅਵਤਲ ਲੈਂਸ, ਉਹਦੇ ਸੈਂਟਰ 'ਚ ਡੋਟਿਡ ਲਾਈਨ ਡਰਾਅ ਕਰਨੀ ਹੈ, ਲੈਂਸ ਦੇ ਅੰਦਰ ਕੋਈ ਇਹੋ ਜਿਹੀ ਲਾਈਨ ਨਹੀਂ ਹੁੰਦੀ, ਜਸਟ ਇੱਕ ਇਮੇਜਨਰੀ ਲਾਈਨ ਹੈ ਜਿਹੜੀ ਕਿ ਆਪਾਂ ਆਪਦੀ ਫੈਸਿਲਿਟੀ ਵਾਸਤੇ ਜਾਂ ਆਪਾਂ ਡਾਇਗ੍ਰਾਮਸ ਬਣਾਉਣੀ ਆ ਉਹਦੇ ਵਾਸਤੇ ਡਰਾਅ ਕਰਦੇ ਹਾਂ, ਜਿਹਦੇ ਵਿੱਚ ਕਿ ਆਪਾਂ ਮੰਨ ਕੇ ਚੱਲਦੇ ਹਾਂ ਕਿ ਪ੍ਰਕਾਸ਼ ਦੀ ਕਿਰਨ ਉਸ ਇਮੇਜਨਰੀ ਲਾਈਨ ਤੱਕ ਆ ਕੇ ਉਸ ਤੋਂ ਬਾਅਦ ਉਹਦਾ ਅਪਵਰਤਨ ਹੁੰਦਾ, ਪ੍ਰਕਾਸ਼ ਦੀ ਕਿਰਨ ਆਈ ਇੱਥੋਂ ਤੱਕ ਆਉਂਦੀ ਹੈ ਉਸ ਤੋਂ ਬਾਅਦ ਉਸਦਾ ਕੀ ਹੋ ਜਾਂਦਾ, ਅਪਵਰਤਨ ਹੋ ਜਾਂਦਾ।
देखने लाइन अपनी फैसिलिटी वास्ते ड्रॉ की है तो अपने को तीसरे नंबर पर जी आप प्रकाश की किरण लैनी है वह कि लैनी है जिड़ी कि प्रकाशी केंद्र के गुजरती है। दोबारा देखो ये उत्तर लैंस लिया मैं सेम उस तरीके आज का प्रकाशी केंद्र है ये एक इमेजनरी लाइन लई है ये एफ वन है दिस इज टू एफ वन दिस इज एफ टू एंड दिस इज टू एफ टू। हम देखो प्रकाश की किरण इतने आ रही है जी किसी भी दिशा की प्रकाशी केंद्र च लगती है जी किरण प्रकाशी केंद्र च लगती है अंदर लेंस के अंदर तक प्रवेश करके जो बाहर निकलेगी अपवर्तन तो बाद सीधी सीधी उस रस्ते को ही बाहर आ जाएगी इसका कोई अपवर्तन नहीं होगा सीधा की है सीधी आएगी प्रकाश की किरण प्रकाशी केंद्र च लंघ के बिल्कुल डायरैक्ट उस रस्ते बाहर निकल जाएगी। सेम ऐसे तरीके के जो आप आपदा लेंस में लैके चलते हैं तो आपदा लेंस के भी की होएगा सपोज करो आप इस तरह इमेजनरी लाइन ड्रॉ की प्रकाशी केंद्र है एफ वन एंड टू एफ वन उवें सेम प्रकाश की किरण जी कि इस तरह के नाल आ रही है प्रकाशी केंद्र के जो गुजरेगी गुजरन के बाद उवें की उवें उस रस्ते को की है बाहर निकल जाएगी। यह तीसरा नियम सेगा तीन तरह की आप किरण लिया दोबारा रिपीट कर रही हैं पहली किरण कही गई सी जी कुदरत के समांतर आएगी फोकस चो लंघ जाएगी जी फोकस के लंघ रही है वह मुख धुरे के समांतर हो जाएगी जी उस लंघती है वह सीधी उनके लंघ के बाहर निकल जाएगी। तीन सेम इस तरीके आप जो अवतल लेंस लेंगे जी मुख धुरे के समांतर होएगी वह अपवर्तन तो बाद बाहर खिलर जाएगी बट आप लगेगा जिम्मे फोकस तो आ रही है। दूसरी किरण जी कि इधर फोकस उस करो एफ टू जी अपन एफ टू वाल जाती हुई प्रतीत होएगी पर इतनी की प्रतीत होकर मुख धुरे के समांतर हो जाएगी। तीसरी जी चो लंघेगी वह सीधी की सीधी उम्मीद वो लंघ के बाहर चली जाएगी पर बिना किसी वर्तन को। सो यह तीन तरह दिरण सगिया वैसे तो तुम अगे भी दसिया कि वस्तु में जो आप लेंस के सामने रखते हैं तो उद्देश बड़िया सारिया किरण निकलदियाँ आप किरण सिलैक्ट कर लिया तीन आप तीन किरण सिलैक्ट की जिंद प्रकाश के अपवर्तन जोड़ा है उसको पता लगाना सौखा हो जाए कि अपवर्तन तो बाद प्रकाश की किरण किधर जाती है अपन प्रतिबिंब बनाना भी सौखा हो जाए। तीन तरह दिरण सिलैक्ट कर लिया पर आप डायग्राम बनाने से इन तीन में कोई दो किरण जूज करके आप प्रतिबिंब की विशेषतावान का पता लगावे। सो सब तो पहले आप चले हाँ उत्तल लैंस द्वारा बने हुए प्रतिबिंब उत्तल लैंस के वस्तु का प्रतिबिंब बनता है तो किस तरह का बनता है तो उत्तल लैंस के जो वस्तु का प्रतिबिंब बनेगा किस तरह का बनेगा सपोज करो कि आप देखो जी मैं उत्तल लैंस ले लिया हूँ आप देखना है कि जिस तरह आप दर्पण किया पहले मैं डायग्राम कंप्लीट कर दी हाँ दिस इज एफ वन दिस इज टू एफ वन एंड दिस इज एफ टू एंड दिस इज टू एफ टू। हम तुम देखो कि अपने को आ जाता है वस्तु में आप रखना कि जगह के उपर है जो आप वस्तु में अलग अलग जगह पर रखा प्रतिबिंब बारे पता लगाना है प्रतिबिंब बारे पता लगाना से वस्तु में आप अलग अलग जगह पर रखा उसकी पोजिशन बदला फिर उस हिसाब आप देखा क्या प्रतिबिंब पर की प्रभाव पैदा है प्रतिबिंब की पोजिशन के उपर नाल की फर्क पैदा है प्रतिबिंब के साइज से की फर्क पैदा है तो प्रतिबिंब की जी प्रकृति है उसकी की फर्क पैदा तुम मैं अगर भी दसिया जो आप प्रतिबिंब के बारे पता लगावे तो आप चार चीज़ा पता लगावे प्रतिबिंब वास्तविक है या वासी है प्रतिबिंब उल्टा है या सीधा है तीजे नंबर पर प्रतिबिंब का साइज की है वस्तु नाल वड्डा है या छोटा है चौथे नंबर पर कि प्रतिबिंब जोड़ा है वह कि जगह के उपर बने ये चार चीज़ा अपन अभी डिस्कस करा हूँ आप प्रतिबिंब बारे पता लगाना है कितने कितने किमें बने हैं आप वस्तु में की है इस साइड के उपर आप तुम क्या हमेशा वस्तु खुबे पास मान के चलना है तो वस्तु में की आप हमेशा इस साइड के उपर रख के देखा तो वस्तु में आप कितने कितने रख सकते हैं सेम जिमें आप अवतल दर्पण किया अवतल दर्पण के आप एफ से सी लैके वस्तु में कितने रखा से आनंद पर रखा से सी तो परे रखा से फिर सी पर फिर सी एफ के विचकार फिर एफ पे फिर एफ के सी के विचकार सेम यही चीज़ आप भी लैके चलेंगे उत्तल लैंस भी सब तो पहले वस्तु में आनंद पर रखा आनंद का मतलब कि सूरज तो आ रही प्रकाश दी किरण वस्तु में आनंद पर रखा फिर आप वस्तु में टू एफ वन तो परे रखा फिर वस्तु में आप टू एफ वन पर रखा इतों चक्का आप टू एफ वन एफ वन के विचकार लियावे इतों चक्का वस्तु में एफ वन पर लै देंगे एफ वन तो चक्का एफ वन पी के विचकार लियावे टोटल की है अनंत पर टू एफ वन तो परे टू एफ वन पर इस विचकार इतने ये भी सो टोटल किन्ने केस बन गए छे इसका मतलब यह है कि उत्तर लैंस के आप वस्तु में जो रखा खब्बे तो आप छे अलग अलग पोजिशन उत्ते रख के वेखा जो छे पोजिशन
ਉੱਤੇ ਰੱਖਾਂਗੇ ਤਾਂ ਉਸ ਦੇ ਅਕੋਰਡਿੰਗ ਦੇਖਾਂਗੇ ਕਿ ਜਿਵੇਂ ਜਿਵੇਂ ਆਪਾਂ ਆਨੰਦ ਤੋਂ ਚੱਕ ਕੇ ਇੱਥੇ ਲਿਆਉਂਦੇ ਹਾਂ ਫਿਰ ਇੱਥੇ ਲਿਆਉਂਦੇ ਹਾਂ ਇੱਥੇ ਲਿਆਉਂਦੇ ਹਾਂ ਜਿਵੇਂ ਜਿਵੇਂ ਵਸਤੂ ਦੀ ਸਥਿਤੀ ਬਦਲਦੀ ਹੈ ਉਵੇਂ ਉਵੇਂ ਪ੍ਰਤੀਬਿੰਬ ਦੀਆਂ ਵਿਸ਼ੇਸ਼ਤਾਵਾਂ ਦੇ ਵਿੱਚ ਕੀ ਚੇਂਜਿਸ ਹੁੰਦੇ ਆ ਸੋ ਪਹਿਲੇ ਨੰਬਰ ਤੇ ਆਪਣੇ ਕੋਲ 6 ਕੇਸ ਹੈ ਤਾਂ ਸਭ ਤੋਂ ਪਹਿਲਾ ਕੇਸ ਆਪਾਂ ਕੀ ਲੈ ਕੇ ਚੱਲਾਂਗੇ ਜਦੋਂ ਵਸਤੂ ਕਿੱਥੇ ਹੁੰਦੀ ਹੈ ਅਨੰਤ ਦੇ ਉੱਪਰ ਹੁੰਦੀ ਹੈ ਅਨੰਤ ਦਾ ਮਤਲਬ ਹੁੰਦਾ ਹੈ ਕਿ ਸੂਰਜ ਤੋਂ ਆ ਰਹੀਆਂ ਪ੍ਰਕਾਸ਼ ਦੀ ਕਿਰਨਾਂ ਦੀ ਗੱਲ ਕਰਦੇ ਆ ਨੰਬਰ 1 ਵਸਤੂ ਕਿੱਥੇ ਹੁੰਦੀ ਹੈ ਅਨੰਤ ਹੁਣ ਜੇ ਤੁਸੀਂ ਰਫ ਹੈਂਡ ਨਾਲ ਡਾਇਗ੍ਰਾਮ ਬਣਾਓਗੇ ਤਾਂ ਤੁਹਾਡੇ ਕੋਲ ਹਮੇਸ਼ਾ ਗਲਤੀ ਹੋਏਗੀ ਸੇਮ ਉਸੇ ਤਰੀਕੇ ਦੇ ਨਾਲ ਜਿਵੇਂ ਆਪਾਂ ਅਵਤਲ ਲੈਣ ਦਰਪਣ ਦੇ ਵਿੱਚ ਕੀਤਾ ਸੀ ਸੇਮ ਉਵੇਂ ਹੀ ਕਰਾਂਗੇ ਪ੍ਰਕਾਰ ਲਵਾਂਗੇ 3 ਸੈਂਟੀਮੀਟਰ ਦੀ ਪ੍ਰਕਾਰ ਨੂੰ ਖੋਲ੍ਹਾਂਗੇ ਇੱਕ ਡਾਇਗ੍ਰਾਮ ਦੇਖੋ ਧਿਆਨ ਨਾਲ ਬਣਾ ਕੇ ਅਤੇ ਜਿਵੇਂ ਸਪੋਜ਼ ਕਰੋ ਕਿ ਆ 3 ਸੈਂਟੀਮੀਟਰ ਦੀ ਮੈਂ ਪ੍ਰਕਾਰ ਖੋਲ੍ਹੀ 3 ਸੈਂਟੀਮੀਟਰ ਦੀ ਪ੍ਰਕਾਰ ਨੂੰ ਖੋਲ੍ਹ ਕੇ ਉਸ ਤੋਂ ਬਾਅਦ ਮੈਂ ਕੀ ਕਰਾਂਗੀ ਇਸ ਤਰ੍ਹਾਂ ਦੇ ਨਾਲ ਕੀ ਹੈ ਇੱਕ ਇਸ ਤਰ੍ਹਾਂ ਡਾਇਗ੍ਰਾਮ ਬਣਾ ਕੇ ਲਾਈਕ ਦਿਸ ਫਿਰ ਮੈਂ ਉਸ ਗੋਲੇ ਨੂੰ ਵੀ ਪੂਰਾ ਕਰ ਦਾਂਗੀ ਇਸ ਤਰ੍ਹਾਂ ਨਾਲ ਤੁਸੀਂ ਪ੍ਰਕਾਰ ਨੂੰ ਬਿਲਕੁਲ ਵੀ ਚੱਟਣਾ ਨਹੀਂ ਹੈ ਇਸ ਤਰ੍ਹਾਂ ਨਾਲ ਤੁਸੀਂ ਕਿ ਗੋਲੇ ਨੂੰ ਪੂਰਾ ਕਰ ਦੋਗੇ ਸਾਰਾ ਗੋਲਾ ਜਿਹੜਾ ਕੰਪਲੀਟ ਹੋ ਜਾਏਗਾ ਡੋਟਿਡ ਲਾਈਨ ਦੇ ਨਾਲ ਤੁਸੀਂ ਸਾਰਾ ਦਾ ਸਾਰਾ ਇਸ ਨੂੰ ਬਣਾ ਲੋਗੇ ਗੋਲਾ ਜਿਸ ਜਗ੍ਹਾ ਦੇ ਉੱਪਰ ਨੋਕ ਰੱਖੀ ਸੀ ਉਸ ਜਗ੍ਹਾ ਨੂੰ ਆਪਾਂ ਕੀ ਲਿਖਾਂਗੇ ਉੱਥੇ ਆਪਾਂ ਡੋਟ ਲਗਾ ਦਾਂਗੇ ਡੋਟ ਨਾਲ ਆਪਣੇ ਕੋਲ ਕਿਹਨਾ ਕੇਂਦਰ ਪਤਾ ਚੱਲ ਜਾਏਗਾ ਹੁਣ ਆਪਾਂ 3 ਸੈਂਟੀਮੀਟਰ ਦੀ ਪ੍ਰਕਾਰ ਜਿਹੜੀ ਹੈ ਦੁਬਾਰਾ ਖੋਲ੍ਹਾਂਗੇ ਦੁਬਾਰਾ ਖੋਲ੍ਹ ਕੇ ਪਹਿਲੇ ਸੋਰੀ ਪਹਿਲੇ ਇਸ ਤੋਂ ਪਹਿਲੇ ਆਪਾਂ ਕੀ ਕਰਾਂਗੇ ਕੇਂਦਰ ਲੱਭ ਲਿਆ ਤਾਂ ਕੇਂਦਰ ਦੇ ਵਿੱਚ ਆਪਾਂ ਸਕੇਲ ਰੱਖ ਕੇ ਇੱਕ ਲਾਈਨ ਖਿੱਚਾਂਗੇ ਲਾਈਕ ਦਿਸ ਇਸ ਤਰ੍ਹਾਂ ਨਾਲ ਬਿਲਕੁਲ ਸਿੱਧੀ ਲਾਈਨ ਖਿੱਚਾਂਗੇ ਜਿਹੜੀ ਲਾਈਨ ਹੈ ਉਸ ਨੂੰ ਆਪਾਂ ਦੋਨੋਂ ਪਾਸੋਂ ਕੀ ਹੈ ਵਧਾ ਦਾਂਗੇ ਇਸ ਤਰ੍ਹਾਂ ਨਾਲ ਸਕੇਲ ਰੱਖ ਕੇ ਸਕੇਲ ਦੇ ਨਾਲ ਕੀ ਆਪਾਂ ਦੋਨੋਂ ਪਾਸੇ ਇਸ ਨੂੰ ਵਧਾ ਦਾਂਗੇ 3 ਸੈਂਟੀਮੀਟਰ ਦੀ ਪ੍ਰਕਾਰ ਨੂੰ ਖੁੱਲ੍ਹਾ ਰੱਖਣਾ ਹੈ ਹੁਣ ਇਸ ਲਾਈਨ ਦੇ ਉੱਤੇ ਪ੍ਰਕਾਰ ਨੂੰ ਰੱਖਣਾ ਹੈ ਇੱਧਰ ਦੀ ਲਾਈਨ ਖਿੱਚਾਂ ਇੱਧਰ ਰੱਖ ਲਓ ਚਾਹੇ ਇੱਧਰ ਰੱਖ ਲਓ ਰੱਖ ਕੇ ਆਪਾਂ ਇਸ ਹਿਸਾਬ ਨਾਲ ਪ੍ਰਕਾਰ ਰੱਖਣੀ ਕਿ ਇਹਨੂੰ ਕੱਟ ਕਰੇ ਪਹਿਲੀ ਵਾਲੀ ਜਿਹੜਾ ਹੈ ਉਸ ਨੂੰ ਪਹਿਲੇ ਵਾਲਾ ਜਿਹੜਾ ਗੋਲ ਹੈ ਉਸ ਨੂੰ ਕੱਟ ਕਰਕੇ ਜਾਏ ਲਾਈਕ ਇਸ ਤਰ੍ਹਾਂ ਦੇ ਨਾਲ ਕਿ ਉਸ ਨੂੰ ਕੱਟ ਕਰਕੇ ਜਾਏਗੀ ਕੱਟ ਕਰਨ ਤੋਂ ਬਾਅਦ ਕੀ ਹੈ ਇਸ ਨੂੰ ਆਪਾਂ ਕੀ ਕਰਾਂਗੇ ਨਾਲ ਨਾਲ ਗੋਲੇ ਨੂੰ ਕੀ ਹੈ ਕੰਪਲੀਟ ਵੀ ਕਰ ਦਾਂਗੇ ਇਸ ਤਰ੍ਹਾਂ ਹੁਣ ਤੁਸੀਂ ਇਹ ਦੇਖੋ ਜਿਹੜੇ ਪੋਰਸ਼ਨ ਨੇ ਕੱਟ ਕੀਤਾ ਉਸ ਨੂੰ ਆਪਾਂ ਕੀ ਕਰ ਦਾਂਗੇ ਡਾਰਕ ਕਰ ਦਾਂਗੇ ਜਿਹੜੀ ਜਗ੍ਹਾ ਤੇ ਆਪਾਂ ਆਪਾਂ ਪ੍ਰਕਾਰ ਰੱਖੀ ਸੀ ਲਾਈਕ ਦਿਸ ਇੱਥੇ ਰੱਖੀ ਸੀ ਇਸ ਨੂੰ ਆਪਾਂ ਕੀ ਨਾਮ ਦੇ ਦਾਂਗੇ ਸੀ ਉਵੇਂ ਇੱਧਰ ਜਿਹੜੀ ਪ੍ਰਕਾਰ ਰੱਖੀ ਸੀ ਉਹਨੂੰ ਕੀ ਨਾਮ ਦੇ ਦਾਂਗੇ ਸੀ F1 ਕੀ ਹੈ ਇਹਦੇ ਵਿਚਕਾਰ ਹੈ ਦੋਨਾਂ ਦੀ ਤੇ F2 ਕੀ ਹੈ ਇਹਦੇ ਵਿਚਕਾਰ ਹੁਣ ਆਪਾਂ ਗੋਲੇ ਕੰਪਲੀਟ ਕਿਉਂ ਕੀਤੇ ਸੀ ਜਸਟ ਜਿਹੜੇ ਆ ਕੇਂਦਰ ਪਤਾ ਲਗਾਉਣਾ ਸਿਰ ਦੇ ਫੋਕਸ ਹੁਣ ਇਸ ਤੋਂ ਬਾਅਦ ਕੀ ਆਪਾਂ ਇਹਨੂੰ ਵੀ ਰਿਮੂਵ ਕਰ ਦਾਂਗੇ ਇਸ ਪਾਰਟ ਨੂੰ ਵੀ ਰਿਮੂਵ ਕਰ ਦਾਂਗੇ ਇਹ ਆਪਣੇ ਕੋਲ ਕੀ ਆ ਗਿਆ ਤਾਂ ਲੈਂਸ ਆ ਗਿਆ ਇਹ ਅੰਦਰ ਦੋ ਵਕਰ ਦਾ ਕੇਂਦਰ ਆ ਗਿਆ ਤੇ ਕੀ ਆ ਗਈ ਇਸਦੇ ਫੋਕਸ ਹੁਣ ਆਪਾਂ ਕੀ ਕਰਾਂਗੇ ਇਸ ਤਰ੍ਹਾਂ ਦੇ ਨਾਲ ਕੀ ਹੈ ਇੱਕ ਅਬੇਜਨਰੀ ਲਾਈਨ ਲੈ ਕੇ ਪ੍ਰਕਾਸ਼ੀ ਕੇਂਦਰ ਪਤਾ ਲਿਆ ਹੁਣ ਵਸਤੂ ਨੂੰ ਕਿੱਥੇ ਲਿਆ ਆਪਾਂ ਅਨੰਤ ਤੇ ਅਨੰਤ ਦਾ ਮਤਲਬ ਸੂਰਜ ਤੋਂ ਆ ਰਹੀਆਂ ਪ੍ਰਕਾਸ਼ ਦੇ ਕਿਰਨਾਂ ਸੂਰਜ ਤੋਂ ਜਿਹੜੀ ਕਿਰਨਾਂ ਆਉਂਦੀਆਂ ਉਹ ਮੁਕਤ ਧੁਰੇ ਦੇ ਹੁੰਦੀਆਂ ਸਮਾਂਤਰ ਆਪਾਂ ਇਸ ਤਰ੍ਹਾਂ ਦੇ ਨਾਲ ਕੀ ਹੈ ਪ੍ਰਕਾਸ਼ ਦੀਆਂ ਦੋ ਕਿਰਨਾਂ ਲਵਾਂਗੇ ਜਿਹੜੀਆਂ ਕਿ ਮੁਕਤ ਧੁਰੇ ਦੇ ਕੀ ਆ ਰਹੀਆਂ ਸਮਾਂਤਰ ਮੈਂ ਦੱਸਿਆ ਕਿ ਪ੍ਰਤੀਬਿੰਬ ਦੀ ਰਚਨਾ ਕਰਨੀ ਆਪਾਂ ਦੋ ਹੀ ਕਿਰਨਾਂ ਲੈਣੀਆਂ ਦੋ ਲੈ ਰਹੇ ਹਾਂ ਦੋਨੋਂ ਕੀ ਹੈ ਮੁਕਤ ਧੁਰੇ ਦੇ ਸਮਾਂਤਰ ਲੈ ਰਹੇ ਹਾਂ ਕਿਉਂਕਿ ਇਹ ਸੂਰਜ ਤੋਂ ਆ ਰਹੀਆਂ ਕਿਰਨਾਂ ਤੇ ਆਪਾਂ ਨੂੰ ਪਤਾ ਹੈ ਜਿਹੜੀ ਕਿ ਮੁਕਤ ਧੁਰੇ ਦੇ ਸਮਾਂਤਰ ਆਉਂਦੀ ਕਿਰਨ ਉਹ ਹਮੇਸ਼ਾ ਕਿੱਥੇ ਚੱਲਣਗੀ ਫੋਕਸ ਦਾ ਤਾਂ ਫੋਕਸ ਦੇ ਵਿੱਚੋਂ ਕ੍ਰੋਸ ਕਰਾ ਦਾਂਗੇ ਫੋਕਸ ਤੋਂ ਕ੍ਰੋਸ ਹੋ ਜਾਏਗੀ ਉਹ ਵੀ ਇਹ ਵੀ ਕੀ ਹੈ ਫੋਕਸ ਦੇ ਵਿੱਚੋਂ ਕ੍ਰੋਸ ਹੋ ਜਾਏਗੀ ਇਹਦਾ ਮਤਲਬ ਦੋਨੋਂ ਕਿਰਨਾਂ ਕਿੱਥੇ ਮਿਲਦੀਆਂ ਫੋਕਸ ਦੇ ਉੱਪਰ ਮਿਲਦੀਆਂ ਇਹਦਾ ਮਤਲਬ ਪ੍ਰਤੀਬਿੰਬ ਕਿੱਥੇ ਮਿਲ ਗਿਆ ਫੋਕਸ ਤੇ ਹੁਣ ਪਹਿਲੀ ਆਪਾਂ ਕੀ ਚੀਜ਼ ਦੇਖਦੇ ਹਾਂ ਪ੍ਰਤੀਬਿੰਬ ਵਸਤ ਵੀ ਕਿਆ ਰਿਹਾ ਵਸਤ ਦੇਖੋ ਪ੍ਰਕਾਸ਼ ਦੀਆਂ ਕਿਰਨਾਂ ਆਪਾਂ ਵਰਤਣ ਤੋਂ ਬਾਅਦ ਵਰਤਣ ਮਤਲਬ ਲੈਂਸ ਵਿੱਚ ਗੁਜ਼ਰਨ ਤੋਂ ਬਾਅਦ ਸੱਚਮੁੱਚ ਮਿਲਦੀਆਂ ਪਈਆਂ ਕਿਰਨਾਂ ਸੱਚਮੁੱਚ ਮਿਲਦੀਆਂ ਇਹਦਾ ਮਤਲਬ ਪ੍ਰਤੀਬਿੰਬ ਕੀ ਹੈ ਵਾਸਤਵਿਕ ਹੈ ਤੇ ਵਾਸਤਵਿਕ ਪ੍ਰਤੀਬਿੰਬ ਆਪਾਂ ਨੂੰ ਪਤਾ ਹਮੇਸ਼ਾ ਕੀ ਹੁੰਦਾ ਹੈ ਉਲਟਾ ਹੁੰਦਾ ਹੈ ਹੁਣ ਦੇਖੋ ਪ੍ਰਤੀਬਿੰਬ ਕਿਸ ਤਰ੍ਹਾਂ ਦਾ ਇੱਕ ਬਿੰਦੂ ਵਰਗਾ ਹੈ ਸੂਰਜ ਵਸਤੂ ਆਪਾਂ ਕਹਿੰਦੇ ਹਾਂ ਸੂਰਜ ਹੈ ਬਹੁਤ ਵੱਡਾ ਹੈ ਤੇ ਪ੍ਰਤੀਬਿੰਬ ਕੀ ਇੱਕ ਬਿੰਦੂ ਹੈ ਤਾਂ ਪਹਿਲੇ ਕੀ ਲਿਖਾਂਗੇ ਬਿੰਦੂ ਸਾਈਜ਼ ਦਾ ਪ੍ਰਤੀਬਿੰਬ ਇਹ ਇਸਦੀ ਤੀਸਰੀ ਵਿਸ਼ੇਸ਼ਤਾ ਹੈ ਬਿੰਦੂ ਸਾਈਜ਼ ਦਾ ਪ੍ਰਤੀਬਿੰਬ ਹੁਣ ਆਪਣੇ ਕੋਲ ਆ ਜਾਂਦਾ ਹੈ ਪ੍ਰਤੀਬਿੰਬ ਦੀ ਪੋਜੀਸ਼ਨ ਸਥਿਤੀ ਕਿਸ ਜਗ੍ਹਾ ਤੇ ਬਣਿਆ ਤਾਂ ਆਪਾਂ ਕੀ ਲਿਖਾਂਗੇ ਪ੍ਰਤੀਬਿੰਬ ਕਿੱਥੇ ਬਣਿਆ F2 ਦੇ ਉੱਪਰ ਸੋ ਆਪਣੇ ਕੋਲ ਚਾਰ ਵਿਸ਼ੇਸ਼ਤਾਵਾਂ ਸੀ ਜਿਹੜੀ ਆਪਾਂ ਹਮੇਸ਼ਾ ਪ੍ਰਤੀਬਿੰਬ ਦੇ ਡਿਸਕਸ ਕਰਦੇ ਆਪਾਂ ਨੂੰ ਚਾਰੋਂ ਵਿਸ਼ੇਸ਼ਤਾਵਾਂ ਪਤਾ ਚੱਲ ਗਈਆਂ ਨੈਕਸਟ ਆਪਾਂ ਲੈ ਕੇ ਚੱਲਾਂਗੇ ਕਿ ਜਦੋਂ ਆਪਾਂ ਵਸਤੂ ਨੂੰ 2F1 ਤੋਂ ਪਰੇ ਲੈ ਕੇ ਚੱਲਦੇ ਹਾਂ ਫਿਰ ਆਪਾਂ ਲੈ ਕੇ ਚੱਲਦੇ ਹਾਂ ਸੈਕਿੰਡ ਕੇਸ ਦੇ ਵਿੱਚ ਆਪਾਂ ਵਸਤੂ ਨੂੰ ਕਿੱਥੇ ਲੈ ਕੇ ਚੱਲਦੇ ਹਾਂ ਪਹਿਲੇ ਆਪਾਂ ਅਨੰਤ ਤੇ ਲਿਆ ਸੀ ਹੁਣ ਸੈਕਿੰਡ ਕੇਸ ਆਪਾਂ ਵਸਤੂ ਨੂੰ ਕਿੱਥੇ ਲੈ ਕੇ ਚੱਲਾਂਗੇ ਅਨੰਤ ਲਿਖਾਂਗੇ ਆਪਾਂ ਵਸਤੂ ਨੂੰ ਆਪਾਂ ਲਿਆ 2F1 ਤੇ ਲਿਆ ਵਸਤੂ 2F1 ਤੋਂ ਸੋਰੀ ਪਰੇ ਲਿਆ ਦੁਬਾਰਾ ਦੇਖੋ ਹੁਣ ਆਪਾਂ 2F1 ਤੋਂ ਪਰੇ ਲਿਆ ਸੇਮ ਉਵੇਂ 3 ਸੈਂਟੀਮੀਟਰ ਦੀ ਪ੍ਰਕਾਰ ਖੋਲੀ 3 ਸੈਂਟੀਮੀਟਰ ਦੀ ਪ੍ਰਕਾਰ ਖੋਲ ਕੇ ਆਪਾਂ ਇੱਕ ਗੋਲਾ ਜਿਹੜਾ ਕੰਪਲੀਟ ਕਰ ਲਿਆ ਇਸ ਤਰੀਕੇ ਦੇ ਨਾਲ ਤੁਸੀਂ ਸਾਰੇ ਬੱਚਿਆਂ ਨੇ ਕੀ ਹੈ 3 ਸੈਂਟੀਮੀਟਰ ਦੀ ਪ੍ਰਕਾਰ ਲੈ ਕੇ ਗੋਲੇ ਨੂੰ ਕੀ ਕਰਨਾ ਹੈ ਕੰਪਲੀਟ ਕਰਨਾ ਹੈ ਦੋ ਗੋਲੇ ਲੈਣੇ ਹੈ 3 ਸੈਂਟੀਮੀਟਰ ਦੀ ਪ੍ਰਕਾਰ ਨਾਲ ਪਹਿਲੇ ਇੱਕ ਗੋਲਾ ਕੰਪਲੀਟ ਕਰੋਗੇ ਇਸ ਤਰ੍ਹਾਂ ਨਾਲ ਤੁਸੀਂ ਪ੍ਰਕਾਰ ਦੀ ਨੋਕ ਜਿਸ
जगह देते आएगी उत्थे अपने को लेके आ जाएगा इसका केंद्र आ जाएगा गोले का केंद्र सपोज करो कि इतने प्रकाश सी इतने गोले का केंद्र आ गया जिथे केंद्र आ गया उत्थे आपा स्केल दे नाल की खींच दी लाइन खींच दी जो लाइन में खिंच के बता दिता आप दोनों पास हूँ आप करा सेम इधर की करा उन्नी प्रकार पूरी रख के एक गोला खिंचा जो पहले वाले गोले में क्या कट करके जाएगा लाइक इस कट करके एक गोला आप इस तरह का बनावे जो की है कट करके जाता लाइक इस गोले के प्रकार आप कितने रखी है इस नोक के उत्ते रखी है इट मीन इसका केंद्र की आ गया सो हूँ अपने को माना जी सी वन एनू की लवा सी टू सॉरी सी वन ही अपन की मान के चलेंगे टू एफ वन इसमें आप लवेंगे टू एफ टू जो पार्ट कट किए ना उन्होंने आप कर लेंगे डार्क इट मीनस अपने को आ गया हूँ अपने को है इस पार्ट में आप कर देंगे क्योंकि अपन गोला ड्रा करने का मकसद यही सी अपन केंद्र पता चल जाएंगे तो लेंस अपने को आ जाएगा हूँ अपन पता है इन्हें सेंटर वाला पॉइंट की है एफ वन इधरले सेंटर का पॉइंट की है एफ टू है उम्मीद ने जिन्हें लाइन ले आ गया प्रकाशी केंद्र वस्तु को कितने लैना आप टू एफ वन तो परे लैना है जिमें आप दर्पण के लेंगे इतने वस्तु में आप टू एफ वन है टू एफ वन तो परे इस तरह ना वस्तु को की नाम देना ए बी हूँ अपन पता है कहने आप दो तरह के किरण लवेंगे पहली किरण लवेंगे जी मुख धुरे के समांतर आती है इस तरह के नाल किरण लिए आप जी मुख धुरे के समांतर है जी किरण मुख धुरे के समांतर आती है अपन पता है बर्तन दबाव किए चलती है फोकस हो जाती है लाइक फोकस के लिए क्रोस करा दूजी आप किरण कि लै सकते हैं जी एफ चो लंघ के समांतर हो जाए या आप लै सकते जी सीधी ओ चो लंघी हो सो आप दूजी किरण सपोज करो कि लैके चलते हैं जी कि ओ दे क्रोस होती है सो आप एथो लवेंगे दूजी प्रकार की किरण जी कि ओ लंघ के आ रही है इस तरह के नाल लंघ के आएगी जो आप इसको बतावे तो कितने जाके मिलेगी एथे हम तुम देखो आपका प्रतिबिंब कितने बने एफ टू तो टू एफ टू के विचकार प्रतिबिंब बनया एफ टू तो टू एफ टू विचकार जो वस्तु आप टू एफ वन तो परे रखा से तो इसका प्रतिबिंब कितने बनया एफ टू तो टू एफ टू के विचकार वस्तु वड्डी है प्रतिबिंब की है छोटा है इसमें आप प्रतिबिंब जो बनाना उन्होंने भी आप एवं लाइन बना के शो करना उनका भी नाम लिखना ए डैश बी डैश हम देखो इन्हें की होना है प्रकाश का पर दो वस्तु टू एफ वन तो परे लिया एक किरण जी मुख धुरे के समांतर से वो फोकस के क्रॉस करा दी दूजी जी जो सीधी अद्धे क्रॉस करके चली लाइक दोनों किरण एफ टू के टू एफ टू के विचकार मिली हैं सचमुच मिल रही हैं इनका मतलब प्रतिबिंब कि बन रहे हैं वास्तविक प्रतिबिंब तो वास्तविक प्रतिबिंब आप पता है हमेशा की होंगे उल्टा होंगे तीसरा प्रतिबिंब की है कि जगह पर बने हैं एफ टू तो टू एफ टू के विचकार मिले हैं तीसरे चौथे नंबर पर प्रतिबिंब कि प्रतिबिंब का साइज की है वस्तु तो की है छोटा है डिमिनिश बोलते हैं उसको साइज डिमिनिश इन साइज दैन दैट ऑफ ऑब्जेक्ट वस्तु सॉरी वस्तु तो छोटा बनेगा इसका जोड़ा साइज है सो ये आगे प्रतिबिंब के चार गुण तो तुम आप दो केस देखिए जो वस्तु नंते है जो वस्तु बुनस्पन तो परे है बाकी जोड़े चार केस है दैट वी विल डिस्कस ऑन टुमारो इसकी प्रैक्टिस करो तुम थैंक यू